अस्सलाम वालेकुम भाईजान, की हाल चाल है? ठीक ठाक है मेरे वीर भरा सारे। भाईजान ਤੁਹਾਡੇ ਲਈ ਇੱਕ ਹੋਰ ਤੋਹਫਾ ਲੈ ਕੇ ਆਏ ਆ। 2022 ਮਾਡਲ ਉਹ ਛੱਤ ਲੱਗੀ ਹੋਈ ਆ, ਸੰਗਲ ਲੱਗੇ ਹੋਏ ਆ ਬਾਹਰਲੇ ਜਿਨ੍ਹਾਂ ਨੂੰ ਆਉਂਦੇ ਅਸੀਂ। ਭਾਈਜਾਨ ਇਹ 22 ਮਾਡਲ ਆ। ਟਰੈਕਟਰ ਸਾਰਾ 15 ਆਨੇ ਆ, ਟਾਇਰ ਟਰੈਕਟਰ ਦੇ 14 ਆਨੇ ਆ। ਕੁੱਲ ਪਾਟੇ ਨੂੰ ਕੋਈ ਨਹੀਂ ਹੈ, ਠੀਕ ਹੈ ਨਾ। ਡਿਮਾਂਡ ਇਹਦੀ ਹੈਗੀ ਹੈ 19.5 ਲੱਖ ਰੁਪਈਆ। ਜੇ ਇਸ ਵੀਰ ਭਰਾ ਨੂੰ ਚਾਹੀਦਾ ਹੋਵੇ ਸਾਡੇ ਨਾਲ ਰਾਬਤਾ ਕਰ ਸਕਦਾ। ਨੰਬਰ ਸਾਡਾ ਬਾਇਓ 'ਚ ਆ। ਲੋਕੇਸ਼ਨ ਸਾਡੀ ਚੱਕ ਨੰਬਰ 159L, ਜ਼ਿਲ੍ਹਾ ਸਾਹੀਵਾਲ।